नमस्कार, खबर देश बुलेटिन सुंदर स्वागत है सबने शा पहले खास खास खबर। उड़ी कश्मीर च सुरक्षा बलें आतंकवादियों बश्कार कल थमां शुरू होए दे टाकरे च चौं आतंकवादियों दा सफाया। अमित शाह ने सियासत ते कारोबार च परिवारवाद बारे राहुल गांधी हुंदे बयान दी कीती आलोचना, आखिया भाजपा कारकर्दगी च करदी है विश्वास। ते मन्नी परमन्नी दी डोगरी साहित्यकार पद्मा सचदेव होरें गी दित्ता जाग पहला दीनू भाई पंत लाइफ टाइम अचीवमेंट अवार्ड। हुण खबर तफसील कन्नै। उड़ी कश्मीर च 2016 बरे आले लेखा सेना दे कैंप उपर हमला करने दी आतंकवादियों दी कोशिश की नाकाम करदे होई सेना ने इस हमले च शामिल चौथे आतंकवादी की भी अज मारी मकाया। एदे थमां पहले कल होए दे टाकरे च त्रै आतंकवादी मारे गए हे। चौथे आतंकवादी की तपाश लई जंगलें च व्यापक तलाशी अभियान चलाया गया, जिदे परैंत अज होए दे टाकरे च चौथे आतंकवादी का भी सफाया करी दिता गया। रियासती पुलिस के डायरेक्टर जनरल SP वैद होरें मीडिया के लोगों की जानकारी दी जे इस क्षेत्र च हथियारे कन्ने लैस आतंकवादियों के छपे होने की खबर मिलने परैंत सुरक्षा बलें की तरफा तलाशी अभियान शुरू किया गया, जिस तरह ने टाकरा शुरू हो गया। उन्हें दसिया जे आतंकवादी पिछले बरे उड़ी च सेना के कैंप उपर किए गए हमले आले लेखा के इत्थे भी हमले की योजना बना रहे हे। नायक सूबेदार शहीद लेखराज चौधरी होरें की उन्दी त्रीवीं पुन्नतिथि उपर सेना दे मकामी लोकें आसिया राजौरी च उन्दे जद्दी ग्रां दब्बड़ पोथा च श्रद्धांजलि दित्ती गई। शहीद लेखराज होरें की मरने परैंत वीर चक्र कन्ने सम्मानित किया गया है। समारोह च सेना दे अधिकारियें जवानें ते मकामी लोकें हिस्सा लेइए शहीद जवान की श्रद्धांजलि दित्ती। 8 जैकलाई दे नायब सूबेदार लेखराज चौधरी होरें 1987 च सियाचिन ग्लेशियर च आपरेशन मेघदूत दौरान शहादत हासिल कीती ही। स्वर्गीय नायब सूबेदार लेखराज जी ने सियाचिन ग्लेशियर में सुरक्षा बलिदान का त्याग करते हुए, अपने जीवन का त्याग करते हुए, देश के दुश्मनों के साथ लड़ते हुए आज ही के दिन सियाचिन ग्लेशियर में उन्होंने शहादत पाई। तो उस दिन से लेके आज तक उनका ये शहीदी दिवस जो है दब्बड़ में मनाया जाता है। पाकिस्तान की तरफा बार बार की जा करती संघर्ष विराम के खिलाफ वर्जी की दिखते हुए कठुआ जिला प्रशासन ने सरहदी बसनीकें की सुरक्षा लई एक योजना तैयार की है। इसके तहत प्रशासन ने निंदादेही वाली थारें पर राहत सहायता कैंप तैयार रखने की योजना बनाई है, ताकि आपातकाल की स्थिति च लोगों की बिजन चितलाए दे सुरक्षित थारें पर पजाया जा सके। इस बारे जानकारी देते हुए कठुआ के जिला विकास कमिश्नर रमेश कुमार होरें दसिया जे इस कमे च तुरंत कार्रवाई लई बख बख महकमे दे नुमाइंदे तैनात किए गए न। श्री कुमार होरें बोबिया, लोहड़ी, चंद्रचक्का ते पंसर समेत नेका सरहदी ग्राएं का दौरा लाइए गोलीबारी दौरान लोगों की सुरक्षित थारें पर पजाने की तैयारियों का भी जायजा लैता। उन्हें दसिया जे प्रभावित लोगों की ट्रांसपोर्ट के अलावा रिहायश ते खाने पीने की सहूलत प्रशासन की तरफा हासिल कराई जाग। भाजपा के राष्ट्रीय अध्यक्ष अमित शाह होरें कांग्रेस पार्टी के उपाध्यक्ष राहुल गांधी हुंदे उस बयान उपर तिरखी प्रतिक्रिया प्रकट की है, जिदे च उन्हें आख्या है जे वंश परंपरा भारत की हर थारे पर है, भावे ओ सियासत हो या कारोबार। श्री शाह होरें हुंदे इस बयान का परता दिंदे होए आख्या जे राष्ट्रपति, प्रधानमंत्री ते उपराष्ट्रपति होर अपने ओहदे तोड़ी अपनी कारकर्दगी दे कारण पुज्जे न। नमी दिल्ली च भाजपा दी राष्ट्रपति कार्यकारिणी दी बैठक बारे जानकारी दिंदे होए केंद्र मंत्री पीयूष गोयल होरें दस्या जे भाजपा प्रमुख होरें आख्या जे उंदी पार्टी कारकर्दगी च यकीन रखदी है, ना कि कांग्रेस आले लेखा जिहड़ी कि परिवारवाद ते तुष्टीकरण दी सियासत च यकीन रखदी है। भाजपा अध्यक्ष होरें आख्या जे प्रधानमंत्री नरेंद्र मोदी हुंदी अगवाई आली सरकार अंथक तरीके कन्ने गरीबें दी भलाई लई काम करा करदी है ते इहदे आस्ते विमुद्रीकरण ते GST जनेहियां नेका कारवाईयां कीतियां गईयां जिंदा मकसद गरीब ते दलितें दी भलाई करने है। की तुष्टीकरण की उसको भारतीय जनता पार्टी पूरी तरीके से नकारती है और भारत की जनता भी उसको पूरी तरीके से नकारती है। पंडित दीनदयाल उपाध्याय होरें की उन्दी जयंती पर अज श्रद्धांजलि दित्ती गई। पंडित दीनदयाल 1953 थमां 1963 तोड़ी भारतीय जनसंघ दे नेता हे। उपाध्यक्ष और एक दार्शनिक नेता है जिन्हें कि व्यक्तिगत एकता ते मयारी मानक तय किए ते भाजपा दे गठन थमां लेइए उहदे लई मार्गदर्शक ते नैतिक प्रेरणा दा स्रोत बने दे रहे। उह समाज दे सभने शा हेठले वर्ग दे लोकें तोड़ी विकास यकीनी बनाने च यकीन रखते हे। उपाध्याय होरें की उन्दे मानवता ते सिद्धांते लई अज भी चेता किता जांदा है। डीबी पंत मेमोरियल ट्रस्ट आसिया शुरू किए गए पहले पहले दीनूभाई पंत लाइफ टाइम अचीवमेंट अवार्ड कन्ने डोगरी कवित्री पद्मा सचदेव होरें की सम्मानित किया जाग। ट्रस्ट के प्रधान डॉ मनोज होरें अज जम्मू च लगी दी ट्रस्ट की बैठक परैंत घोषणा की। उन्हें गलाया जे ए पुरस्कार महान डोगरी कवि दीनूभाई पंत हुंदे जन्म शताब्दी बरे शुरू किया गया है,
ਜਿਹੜਾ ਕਿ ਹਰ ਬਰੇ ਡੋਗਰੀ ਦੇ ਵਰਿਸ਼ਟ ਲਿਖਾਰੀ ਕੀ ਉਹਦੀ ਪੂਰੀ ਉਮਰਾਂ ਦੇ ਲੇਖਨ ਕੰਮੇ ਕੀ ਦਿਖਦੇ ਹੋਏ ਦਿੱਤਾ ਜਾਂਦਾ ਹੈ। ਇਹਦੇ ਤਹਿਤ ਲਿਖਾਰੀ ਕੀ 50,000 ਰੁਪਏ ਦਾ ਚੈੱਕ, ਇੱਕ ਤਮਕਾ, ਪ੍ਰਸ਼ੰਸਾ ਪੱਤਰ ਤੇ ਇੱਕ ਸ਼ਾਲ ਭੇਂਟ ਕੀਤਾ ਜਾਵੇਗਾ। ਪੁਰਸਕਾਰ ਸਮਾਰੋਹ ਇਸ ਬਰੇ 3 ਅਕਤੂਬਰ ਕੀ ਜੰਮੂ ਦੇ ਅਭਿਨਵ ਥੀਏਟਰ ਚ ਲੱਗੋਗਾ। ਇਹਦਾ ਆਯੋਜਨ ਡੋਗਰੀ ਸੰਸਥਾ ਜੰਮੂ ਵਾਸੀਆਂ ਕੀਤਾ ਜਾਵੇਗਾ। ਧਿਆਨਯੋਗ ਹੈ ਜੀ ਦਿਨੂਭਾਈ ਪੰਤੋਰ ਇਸ ਸੰਸਥਾ ਦੇ ਸੰਸਥਾਪਕ ਸਦੱਸਯ ਹੈ। ਉਦਯੋਗ ਤੇ ਵਪਾਰ ਮੰਤਰੀ ਚੰਦ ਪ੍ਰਕਾਸ਼ ਗੰਗਾ ਹੋਰੇ ਅੱਜ ਵਿਜੈਪੁਰ ਦੀ ਸਮੈਲਪੁਰ ਪੰਚਾਇਤ ਚ ਸਮੁਦਾਇਕ ਸਹੂਲਤ ਕੇਂਦਰ ਦੇ ਨਿਰਮਾਣ ਲਈ ਨੀਂਹ ਪੱਥਰ ਰਖਿਆ। ਗ੍ਰਾਮੀਣ ਵਿਕਾਸ ਵਿਭਾਗ ਆਸਿਆ ਇਸ ਕੰਮੇ ਕੀ 21,75,000 ਰੁਪਏ ਦੀ ਲਾਗਤ ਕੰਨੇ ਤੋੜ ਚਾੜਿਆ ਜਾਗ। ਇਸ ਮੌਕੇ ਬੋਲਦੇ ਹੋਏ ਉਨੇ ਆਖਿਆ ਜੇ ਕੇਂਦਰ ਕੀ ਬਹੁਉਦੇਸ਼ੀ ਕੇਂਦਰ ਦੇ ਤੌਰਾ ਪਰ ਵਿਕਸਿਤ ਕੀਤਾ ਜਾਗ, ਜਿਹਦਾ ਇਸਤੇਮਾਲ ਮਕਾਮੀ ਲੁਕਾਈਆਂ ਦੇ ਇਲਾਵਾ ਵਿਵਸਾਇਕ ਸਿਖਲਾਈ ਕਾਰਜਕ੍ਰਮ ਲਈ ਵੀ ਕੀਤਾ ਜਾਗ। ਉਨੇ ਇਹ ਵੀ ਜਾਣਕਾਰੀ ਦਿੱਤੀ ਜੇ ਸਮੈਲਪੁਰ ਪੱਟੀ ਸੜਕਾਂ ਉਪਰ ਲੁੱਕ ਪਾਉਣ ਦਾ ਕੰਮ ਅਗਲੇ ਹਫ਼ਤੇ ਤੋੜੀ ਸ਼ਹਿਰਾਂ ਤੇ ਕਸਬਾ ਯੋਜਨਾ ਤਹਿਤ 56,00,000 ਰੁਪਏ ਦੀ ਲਾਗਤ ਕੰਨੇ ਸ਼ੁਰੂ ਕਰ ਦਿੱਤਾ ਜਾਗ। 21 ਲੱਖ ਦੀ ਲਾਗਤ ਇਸਕਾ ਨਿਰਮਾਣ ਕਾਰਜ ਸ਼ੁਰੂ ਕੀਤਾ ਗਿਆ ਹੈ ਔਰ ਮੈਨੇ ਇਨਕੋ ਇਹ ਕਿਹਾ ਕਿ ਇਸਕੋ ਜੋ ਹਮਾਰਾ ਪਹਿਲੇ ਜੋ ਬਣਾ ਹੁਆ ਹੈ ਜੇ ਛੋਟਾ ਥਾ ਹਾਲ ਔਰ ਇਨਕੋ ਦੋਨੋਂ ਕੋ ਜੋੜ ਦੀਏ ਜਾਏ ਤਾਂ ਕਿ ਲੋਗੋਂ ਕੇ ਲਈ ਇੱਕ ਅੱਛੀ ਫੈਸਿਲਿਟੀ ਜੋ ਹੈ ਵੋ ਤਿਆਰ ਹੋ ਜਾਏ। ਕਠੂਆ ਸਮਾਂ ਵਿਧਾਇਕ ਰਾਜੀਵ ਜਸਰੋਟੀਆ ਹੋਰੇ ਸ਼ਹਿਰਾਂ ਦੇ ਸ਼ਹੀਦੀ ਚੌਕ ਚ ਇਕ ਸ਼ੌਚਾਲਿਆ ਦੇ ਨਿਰਮਾਣ ਦਾ ਨੀਂਹ ਪੱਥਰ ਰਖਿਆ। ਇਹਦੇ ਪਰ 17,50,000 ਰੁਪਏ ਦੀ ਲਾਗਤ ਆਉਗ। ਇਸ ਸ਼ੌਚਾਲਿਆ ਦੇ ਨਿਰਮਾਣ ਕੰਨੇ ਇਸ ਖੇਤਰ ਦੇ ਇਲਾਵਾ ਸ਼ਹਿਰਾਂ ਦੇ ਦੂਏ ਲੋਕਾਂ ਕੀ ਵੀ ਫਾਇਦਾ ਹੋਗ। ਇਸੇ ਦੌਰਾਨ ਵਿਧਾਇਕ ਹੋਰੇ ਕਠੂਆ ਸ਼ਹਿਰਾਂ ਚ ਆਪਣੇ ਘਰੇ ਅੰਦਰ ਸ਼ੌਚਾਲਿਆ ਦਾ ਨਿਰਮਾਣ ਕਰਨੇ ਦੀ ਯੋਜਨਾ ਦਾ ਲਾਹ ਉਠਾਉਣ ਲਈ 891 ਲਾਭਾਰਥੀਆਂ ਚ ਮਨਜ਼ੂਰੀ ਦੇ ਦਸਤਾਵੇਜ਼ ਵੀ ਤਕਸੀਮ ਕੀਤੇ। ਇਹਦੇ ਇਲਾਵਾ ਉਨੇ ਸਭਨੇ ਲਈ ਘਰ ਨਿਰਮਾਣ ਦੀ ਯੋਜਨਾ ਤਹਿਤ 250 ਲਾਭਾਰਥੀਆਂ ਚ ਵੀ ਮਨਜ਼ੂਰੀ ਦੇ ਦਸਤਾਵੇਜ਼ ਤਕਸੀਮ ਕੀਤੇ। ਇਸ ਸਕੀਮ ਤਹਿਤ ਹਰ ਲਾਭਾਰਥੀ ਕੀ ਆਪਣਾ ਮਕਾਨ ਬਣਾਉਣ ਲਈ 1,66,000 ਰੁਪਏ ਦੀ ਸਹਾਇਤਾ ਦਿੱਤੀ ਜਾਂਦੀ ਹੈ। ਇਸ ਮੌਕੇ ਪਰ ਬੋਲਦੇ ਹੋਏ ਵਿਧਾਇਕ ਹੋਰੇ ਆਖਿਆ ਜੇ ਸਭਨੇ ਕੀ ਘਰ ਉਪਲਬਧ ਕਰਾਉਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੁਖਨਾ ਹੈ। ਕਟੜਾ ਚ ਜਾਰੀ ਨਰਾਤੇ ਸਮਾਰੋਹ ਦੌਰਾਨ ਹਾਸ ਵਿਅੰਗ ਪ੍ਰਤੀਯੋਗਤਾ ਦਾ ਆਯੋਜਨ ਕੀਤਾ ਗਿਆ। ਇਹਦੇ ਚ ਕਟੜਾ ਦੇ ਇਲਾਵਾ ਉਧਮਪੁਰ, ਜੰਮੂ ਤੇ ਪਠਾਨਕੋਟ ਸਮਾਂ ਆਏ ਦੇ ਕਲਾਕਾਰ ਵੀ ਹਿੱਸਾ ਲੈਤਾ। ਵੱਖ ਵੱਖ ਵਿਸ਼ੇ ਕੀ ਆਧਾਰ ਬਣਾਈਏ ਪੇਸ਼ ਕੀਤੇ ਗਏ ਹੱਸ ਵਿਅੰਗ ਨੇ ਲੋਕਾਂ ਕੀ ਗੜਾਕਾ ਮਾਰਨੇ ਪਰ ਮਜਬੂਰ ਕਰ ਦਿੱਤਾ। ਇਸ ਕਾਰਜਕ੍ਰਮ ਦਾ ਸ਼ੁਭਾਰੰਭ ਵਿੱਤ ਰਾਜ ਮੰਤਰੀ ਅਜੇ ਨੰਦਾ ਹੋਰੇ ਕੀਤਾ ਤੇ ਇਹਦੇ ਚ 13 ਕਲਾਕਾਰਾਂ ਹਿੱਸਾ ਲੈਤਾ। ਇਹਦੇ ਚ 9 ਕੀ ਮੈਗਾ ਫਾਈਨਲ ਲਈ ਚੁਣਿਆ ਗਿਆ। ਅਰ ਮੈਡਮ ਸਪਨਾ ਜੋ ਆਪਨੇ ਗਾਇਆ ਹੈ ਕਿਆ ਗਾਇਆ ਹੈ ਯਕੀਨ ਮਾਨੇ ਜਬ ਵੀ ਆਪ ਉਠਾਤੀ ਹੈ ਤੋ ਕਿਆ ਉਠਾਤੀ ਔਰ ਆਪਨੇ ਜੋ ਆਜ ਉਠਾਇਆ ਹੈ ਬੜਾ ਲੰਬਾ ਉਠਾਇਆ ਹੈ ਅਬ ਉਹ ਭੁੱਲ ਗਏ ਕਿ ਉਠਾਇਆ ਕਿਆ ਹੈ ਲੜਕਾ ਦੇ ਬਾਅਦ ਮੈਂ ਨਾਲੀ ਚ ਨਹੀਂ ਟਿਕਦਾ ਕਦੇ ਵੀ ਨਹੀਂ ਟਿਕਦਾ ਕਦੇ ਵੀ ਅਸੀਂ ਉਸੇ ਮੈਂ ਨਾਲੀ ਚ ਟਿਕਦੇ ਮੈਂ ਕਿਹਾ ਅੰਕਲ ਜੀ ਨੂੰ ਉਸੇ ਆ ਸਲੋ ਕੋ ਜਾ ਥੋੜੀ ਟੈਕ ਥੋੜੀ ਲੈਣਾ ਤੋ ਹੈ ਛੋਟੇ ਭਾਈ ਸ਼ੁਭਮ ਜੀ ਘਰੇ ਮਕਾਨੇ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਕਮਿਸ਼ਨਰ ਸੈਕਟਰੀ ਰਿਦੇਸ਼ ਕੁਮਾਰ ਹੋਰੇ ਉਧਮਪੁਰ ਦੇ ਡਿਪਟੀ ਕਮਿਸ਼ਨਰ ਰਵਿੰਦਰ ਕੁਮਾਰ ਹੁੰਦੇ ਕੰਨੇ ਇਕ ਬੈਠਕ ਲਵਾਈਏ ਪਵਿੱਤਰ ਨਦੀ ਦੇਵਿਕਾ ਵਿਕਾਸ ਯੋਜਨਾ ਬਾਰੇ ਚਰਚਾ ਕੀਤੀ। ਬੈਠਕ ਚ ਸਬੰਧਿਤ ਵਿਭਾਗ ਦੇ ਜ਼ਿਲ੍ਹਾ ਅਧਿਕਾਰੀਆਂ ਦੇ ਇਲਾਵਾ ਜ਼ਿਲ੍ਹੇ ਦੇ ਮੰਨੇ ਪ੍ਰਮੰਨੇ ਦੇ ਸ਼ਹਿਰਦਾਰ ਵੀ ਮੌਜੂਦ ਹੇ। ਬੈਠਕ ਦੌਰਾਨ ਦੇਵਿਕਾ ਵਿਕਾਸ ਯੋਜਨਾ ਤੇ ਇਹਦੀ ਸਾਫ਼ ਸਫ਼ਾਈ ਤੇ ਇਹਦੇ ਕੰਨੇ ਨਾਜਾਇਜ਼ ਕਬਜ਼ੇ ਹਟਾਉਣੇ ਜਿਹੇ ਮੁੱਦੇ ਪਰ ਸੋਚ ਵਿਚਾਰ ਕੀਤਾ ਗਿਆ। ਮੈਨੂੰ ਦੱਸੇ ਦੇਵਿਕਾ ਰਿਵਰ ਕੰਜ਼ਰਵੇਸ਼ਨ ਕੇ ਲਈ ਮੀਟਿੰਗ ਥੀ ਹੈ ਔਰ ਇਸਕੇ ਸਾਥ ਮੇਂ ਜੋ ਸ਼ਹਿਰ ਕੇ ਬਾਕੀ ਇਸ਼ੂਜ਼ ਹੈ ਜੋ ਸੋਲਰ ਵੇਸਟ ਮੈਨੇਜਮੈਂਟ ਪਲਾਂਟ ਔਰ ਯੇ ਟ੍ਰਾਂਸਪੋਰਟ ਯਾਰਡ ਯਾ ਪਾਰਕਿੰਗ ਜੋ ਸਮੱਸਿਆ ਹੈ ਉਸਕੇ ਲਈ ਇਸਕੀ ਬਾਕੀ ਇਸ਼ੂਜ਼ ਵੀ ਹਮਨੇ ਡਿਸਕਸ ਕੀਏ ਇਸਮੇਂ ਤੋ ਕਮਿਸ਼ਨਰ ਸਾਹਿਬ ਔਰ ਬਾਕੀ ਸਾਰੇ ਡਿਪਾਰਟਮੈਂਟ ਕੇ ਆਫਿਸਰ ਇਸਮੇਂ ਸਾਥ ਮੇਂ ਇਸਕੇ ਸਾਥ ਮੇਂ ਸ਼ਹਿਰ ਕੇ ਐਨ ਜੀ ਓਜ਼ ਵੀ ਇਸਮੇਂ ਹਮਾਰੇ ਸਾਥ ਮੇਂ ਥੀ ਤੋ ਮੈਕਸਿਮਮ ਲੋਗੋਂ ਨੇ ਹਮਨੇ ਇਸੀ ਬਾਰੇ ਮੇਂ ਡਿਸਕਸ ਕੀਆ ਕੈਸੇ ਇਸ ਚੀਜ਼ ਕੋ ਹਮ ਪੂਰਾ ਕਰ ਸਕਤੇ ਹੈਂ। ਪੂਰੇ ਮੁਲਕਾ ਚ ਚਲਾਇਆ ਜਾ ਕਰਦੇ ਸਵੱਛਤਾ ਅਭਿਆਨ ਤਹਿਤ ਅੱਜ ਜੰਮੂ ਚ ਸੀ ਆਰ ਪੀ ਐਫ਼ ਦੀ ਤਰਫ਼ਾਂ ਵਿਦਿਆਰਥੀਆਂ ਕੰਨੇ ਰਲੀਏ ਇਕ ਜਾਗਰੂਕਤਾ ਰੈਲੀ ਕੱਢੀ ਗਈ।
ਇਹ ਰੈਲੀ ਸੀਆਰਪੀਐਫ ਦੀ 33 ਬਟਾਲੀਅਨ ਦੇ ਮੁੱਖ ਦਫ਼ਤਰ ਪ੍ਰੀਤਨਗਰ ਗੰਗਿਆਲ ਥਮਾਂ ਸ਼ੁਰੂ ਹੋਈ ਤੇ ਵੱਖ ਵੱਖ ਥਾਂ ਥਮਾਂ ਹੁੰਦੀ ਹੋਈ ਗਾਂਧੀਨਗਰ ਦੀ ਕੋਲ ਮਾਰਕੀਟ ਪੁੱਜੀ ਸੰਪੰਨ ਹੋਈ। ਰੈਲੀ ਚ ਸੀਆਰਪੀਐਫ ਦੇ ਜਵਾਨਾਂ ਤੇ ਅਧਿਕਾਰੀਆਂ ਦੇ ਇਲਾਵਾ ਹਰਮਿੰਦਰ ਪਬਲਿਕ ਹਾਇਰ ਸੈਕੰਡਰੀ ਸਕੂਲ ਤ੍ਰਿਕੁਟਾ ਨਗਰ ਦੇ ਵਿਦਿਆਰਥੀ ਵੀ ਸ਼ਾਮਲ ਹੋਏ। ਰੈਲੀ ਦੇ ਸਮਾਪਨ ਉਪਰ ਗਾਂਧੀਨਗਰ ਦੀ ਗੋਲ ਮਾਰਕੀਟ ਇਲਾਕੇ ਚ ਸਫਾਈ ਕੀਤੀ ਗਈ। ਰੈਲੀ ਦੀ ਅਗਵਾਈ ਸੀਆਰਪੀਐਫ ਦੀ ਬਟਾਲੀਅਨ ਦੇ ਕਮਾਂਡੈਂਟ ਏ ਪਦਮ ਕੁਮਾਰ ਤੇ ਸਕੂਲ ਦੇ ਪ੍ਰਿੰਸੀਪਲ ਸੁਰਿੰਦਰ ਕੌਰ ਹੋਰੇ ਕੀਤੀ। ਗਾਂਧੀਨਗਰ ਸ਼ਹਿਰ ਕਾ ਪੂਰੇ ਜਹਾਂ ਵੀ ਹੈ ਜੋ ਮਾਰਕੀਟ ਏਰੀਆ ਹੈ, ਬਸ ਸਟੈਂਡ ਹੈ, ਇਹ ਸਹੀ ਕਾ ਸਫਾਈ ਕਰਨਾ ਚਾਹ ਰਹੇ ਥੇ। ਹਮਾਰਾ ਸਾਥ ਜੋ ਹੈ ਹਰਮੰਦਰ ਪਬਲਿਕ ਸਕੂਲ ਹੈ ਜੋ ਤ੍ਰਿਕੁਟਾ ਨਗਰ ਮੇਂ ਹਾਇਰ ਸੈਕੰਡਰੀ ਸਕੂਲ ਹੈ, ਉਨਕੇ ਬੱਚੇ ਵੀ ਹਮਾਰੇ ਸਾਥ ਸ਼ਾਮਿਲ ਹੈ। ਇਹ ਜੋ 2 ਤਾਰੀਖ ਤੱਕ ਇਹ ਅਭਿਆਨ ਜਾਰੀ ਰੱਖੇਂਗੇ, ਹਮਾਰਾ ਡਿਊਟੀ ਕੇ ਬੀਚ ਮੇਂ ਜੋ ਵੀ ਸਮੇਂ ਮਿਲੇਗਾ ਬੱਚੋਂ ਕੇ ਸਾਥ ਔਰ ਵੀ ਜੋ ਵੀ ਐਨ ਜੀ ਓ ਸੇ ਜੋ ਵੀ ਆਰਗੇਨਾਈਜੇਸ਼ਨ ਹਮਾਰੇ ਸਾਥ ਮਿਲ ਕੇ ਇਹ ਕਾਮ ਕਰਨਾ ਚਾਹ ਰਹੇ ਉਨਕੇ ਸਾਥ ਹਮ ਇਹ ਮਿਲ ਕੇ ਅਭੀ ਇਹ 2 ਤਾਰੀਖ ਤੱਕ ਇਹ ਕਾਮ ਕਰਤੇ ਰਹੇਂਗੇ। ਸਵੱਛ ਭਾਰਤ ਕੇ ਅਭਿਆਨ ਕੇ ਬਾਰੇ ਮੇਂ ਇਹ ਬਤਾਨਾ ਚਾਹਤੇ ਹੈ ਕਿ ਹਮੇਂ ਕੂੜਾ ਨਹੀਂ ਫੇਂਕਣਾ ਚਾਹੀਏ ਔਰ ਹਮੇਂ ਗੰਦਗੀ ਨਹੀਂ ਪ੍ਰੋਵਾਈਡ ਕਰਨੀ ਚਾਹੀਏ। ਔਰ ਹਮ ਸਭ ਕੁਝ ਜੈਸੇ ਹਮ ਆਪਣੇ ਹੋਮਸ ਮੇਂ ਕਾਮ ਕਰਤੇ ਹੈ ਵੈਸੇ ਹਮੇਂ ਰੋਡ ਪੇ ਵੀ ਕਰਨਾ ਚਾਹੀਏ ਔਰ ਕਲੀਨ ਐਂਡ ਕਲੀਨ ਰੱਖਣਾ ਚਾਹੀਏ। ਉਧਮਪੁਰ ਚ ਅੱਜ ਇਕ ਸ਼ਾਨਦਾਰ ਸ਼ੋਭਾ ਯਾਤਰਾ ਕੱਢੀ ਗਈ। ਮਹਾਰਾਜਾ ਹਰੀ ਸਿੰਘ ਦੀ 123ਵੀਂ ਜਯੰਤੀ ਦੇ ਸਿਲਸਿਲੇ ਚ ਕੱਢੀ ਗਈ ਇਹ ਮੋਟਰਸਾਈਕਲ ਤੇ ਕਾਰ ਰੈਲੀ ਵਾਲੀ ਸ਼ੋਭਾ ਯਾਤਰਾ ਉਧਮਪੁਰ ਦੇ ਜਖੈਣੀ ਚੌਕ ਥਮਾਂ ਸ਼ੁਰੂ ਹੋਈ। ਰੈਲੀ ਚ ਸ਼ਾਮਲ ਲੋਕਾਂ ਨੇ ਕੇਸਰੀਆਂ ਪੱਗਾਂ ਸਿਰੇ ਪਰ ਬੰਨੀ ਦੀਆਂ ਹੀਆਂ ਤੇ ਇਹਦੇ ਚ ਨੇਕਾ ਪ੍ਰਮੁੱਖ ਲੋਕ ਵੀ ਸ਼ਾਮਲ ਹੋਏ। ਦੇ 123ਵੇਂ ਜਨਮ ਦਿਵਸ ਦੇ ਉਪਲਕਸ਼ ਚ ਅੱਜ ਇੱਥੇ ਉਧਮਪੁਰ ਚ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਮਹਾਰਾਜ ਸਾਹਿਬ ਨੇ ਜਿਹੜੇ ਸਮਾਜ ਵਾਸਤੇ ਕੰਮ ਆਪਣੇ ਸ਼ਾਸਨ ਕਾਲ ਦੇ ਦੌਰਾਨ ਜਿਹੜੇ ਕੰਮ ਕੀਤੇ, ਮੈਂ ਸਮਝਣਾ ਉਹਨਾਂ ਦੀ ਯਾਦ ਰੱਖਦੇ ਹੋਏ ਔਰ ਜਿਹੜੀ ਇੱਕ ਜੰਮੂ ਦੇ ਲੋਕਾਂ ਦੀ ਜਿਹੜੀ ਇੱਕ ਬੜੀ ਪੁਰਾਣੀ ਡਿਮਾਂਡ ਹੈ ਕਿ 23 ਸਤੰਬਰ ਕੀ ਹੁੰਦਾ ਜਿਹੜਾ ਜਨਮ ਦਿਵਸ ਆਉਂਦਾ ਉਸ ਜਨਮ ਦਿਵਸ ਦੇ ਉੱਪਰ ਛੁੱਟੀ ਜਿਹੜੀ ਹੈ ਉਹ ਸਰਕਾਰ ਜਲਦੀ ਕੋਲੋਂ ਜਲਦੀ ਘੋਸ਼ਿਤ ਕਰੇ। ਜੰਮੂ 'ਚ ਸਾਰੇ ਜਿੰਨੇ ਵੀ ਸਾਡਾ ਸਮਾਜ ਹੈ ਉਹ ਸਾਰਾ ਇਸ ਇਸ਼ੂ ਉੱਪਰ ਇਕੱਠਾ ਹੈ ਔਰ ਅਸ ਸਰਕਾਰ ਕੀ ਅੱਜ ਤੁਹਾਡੇ ਮਾਧਿਅਮ ਕੋ ਆਹਵਾਨ ਕਰਦੇ ਹਾਂ ਕਿ ਅਗਰ ਇਹ ਛੁੱਟੀ ਜਲਦੀ ਕੋਲੋਂ ਜਲਦੀ ਅਗਰ ਸਰਕਾਰ ਘੋਸ਼ਿਤ ਨਹੀਂ ਕਰਦੀ ਹੈ ਤਾਂ ਜੇ ਜੰਮੂ ਦੇ ਲੋਕ ਨੇ ਪਹਿਲੇ ਵੀ ਹਮੇਸ਼ਾ ਚਾਹੇ ਸਰਕਾਰ ਕੋਈ ਵੀ ਰਹੀ ਜਦੋਂ ਜੰਮੂ ਦੇ ਲੋਕ ਸੜਕਾਂ ਪਰ ਆਏ ਉਹਨੇ ਆਪਣੀ ਗੱਲ ਮਨਵਾਈ ਹੈ ਕਿ ਉਹ ਵਾਪਸ ਗਏ ਨੇ। ਗੁੱਜਰ ਬੱਕਰਵਾਲ ਤਬਕੇ ਦੀ ਜੰਮੂ ਕਸ਼ਮੀਰ ਇਸਲਾਹੀ ਕਮੇਟੀ ਨੇ ਸਰਕਾਰ ਉਪਰ ਇਲਜ਼ਾਮ ਲਾਇਆ ਹੈ ਜੇ ਉਹ ਬਿਜਨ ਕੋਈ ਕਾਨੂੰਨੀ ਨੋਟਿਸ ਦਿੱਤੇ ਦੇ ਗੁੱਜਰੇ ਦੀਆਂ ਬਸਤੀਆਂ ਜੋੜਾ ਕਰਦੀਆਂ ਹਨ। ਜੰਮੂ ਚ ਮੀਡੀਆ ਦੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਉਹਨੇ ਆਖਿਆ ਜੇ ਸਰਕਾਰ ਦੀ ਤਰਫਾ ਭੇਦਭਾਵ ਦੇ ਇਰਾਦੇ ਕੰਨੇ ਚਲਾਈ ਜਾ ਕਰਦੀ ਇਸ ਕਾਰਵਾਈ ਦਾ ਉਹ ਪੂਰੀ ਚਾਲ ਦੀ ਵਿਰੋਧ ਕਰਦੇ ਹਨ ਤੇ ਜੇਕਰ ਉਹਦੀ ਇਸ ਹਰਕਤ ਕੇ ਬੰਦ ਨਹੀਂ ਕੀਤਾ ਗਿਆ ਤਾਂ ਉਹ ਅੰਦੋਲਨ ਸ਼ੁਰੂ ਕਰੀ ਦੇਣਗੇ। ਹਮ ਇਹ ਚਾਹਤੇ ਹੈ ਕਿ ਹਮਾਰੀ ਬਸਤੀਓਂ ਕੋ ਫਿਰ ਸੇ ਬਸਾਇਆ ਜਾਏ, ਨਾ ਕਿ ਉਹ ਉਜਾੜਾ ਜਾਏ ਜੋ ਡੁੰਗਾ ਜਾਏ ਕਰਨੇ ਜਾ ਰਹੇ ਹਾਂ। ਸਰਕਾਰ ਨੇ ਆਪਣਾ ਰਵੱਈਆ ਬਦਲਾ ਨਹੀਂ, ਇਸ ਲਈ ਹਮ ਸਰਕਾਰ ਕੋ ਚੇਤਾਵਨੀ ਦੇ ਰਹੇ ਹੈ ਆਪਕੇ ਮੀਡੀਆ ਕੇ ਕਿ ਇਹ ਸਰਕਾਰ ਹਮ ਇਹ ਕਾਰਵਾਈ ਬੰਦ ਕਰੇ, ਇਹ ਭੇਦਭਾਵ ਕੀ ਪਾਲਿਸੀ ਬੰਦ ਕਰੇ ਤਾਂ ਕਿ ਹਮ ਲੋਕੋਂ ਕੋ ਜੀਨੇ ਕਾ ਹੱਕ ਮੁਯੱਸਰ ਆ ਸਕੇ। ਜੰਮੂ ਪ੍ਰਾਂਤਾਂ ਦੀ ਚਨਾਹ ਵਾਦੀ ਚ ਸੈਨਾ ਦੀ ਤਰਫਾ ਸ਼ੁਰੂ ਕੀਤੀ ਗਈ ਸਾਈਕਲ ਮੁਹਿੰਮ ਚ ਹਿੱਸਾ ਲੈ ਕਰਦੇ 10 ਜਵਾਨ ਅੱਜ ਬਦਲੇ ਡੋਡਾ ਸ਼ਹਿਰ ਪੁੱਜੇ। ਡੋਡਾ ਪੁੱਜਣੇ ਪਰ ਜ਼ਿਲ੍ਹਾ ਪ੍ਰਸ਼ਾਸਨ ਤੇ ਸੈਨਾ ਦੇ ਸੀਨੀਅਰ ਅਧਿਕਾਰੀ ਇਹਨਾਂ ਦਾ ਸਵਾਗਤ ਕੀਤਾ। ਇਹਦੇ ਪ੍ਰੰਤ ਇਸ ਟੀਮ ਕੀ ਕਿਸ ਚਿਰ ਰਮਾਨ ਕਰਨੇ ਪ੍ਰੰਤ ਝੰਡੀ ਦਸੀਏ ਅਗੜਾ ਸਫ਼ਰ ਲਈ ਰਵਾਨਾ ਕਰ ਦਿੱਤਾ ਗਿਆ। ਇਸ ਟੀਮ ਕੀ ਬਟੋਤ ਚ ਡੈਲਟਾ ਫੋਰਸ ਦੇ ਜੀ ਓ ਸੀ ਹੋਰੇ 19 ਸਤੰਬਰ ਕੀ ਝੰਡੀ ਦਸੀਏ ਰਵਾਨਾ ਕੀਤਾ ਹੈ। ਇਹ ਮੁਹਿੰਮ ਇਸ ਮਹੀਨੇ ਦੀ 29 ਤਰੀਕ ਕੇ 4 ਰਾਸ਼ਟਰ ਰਾਈਫਲਸ ਦੇ ਮੁੱਖ ਦਫ਼ਤਰ ਸਹਿਵਾਗਰੀ ਪੁੱਜੀਏ ਸੰਪੰਨ ਹੋ ਗਈ। ਇਸ ਮੁਹਿੰਮ ਦਾ ਮੁੱਖ ਮਕਸਦ ਡੋਡਾ ਜ਼ਿਲ੍ਹੇ ਦੀ ਸੰਸਕ੍ਰਿਤੀ ਤੇ ਸੈਲਾਨੀ ਥਾਰੇ ਕੀ ਬੜਾਵਾ ਦੇਣਾ ਹੈ। इसके माध्यम से मैं ये संदेश देना चाहता हूँ कि जो भी यूथ्स हैं जम्मू एंड कश्मीर के वो इन एडवेंचर एक्टिविटीज में ज्यादा से ज्यादा पार्टिसिपेट करें ताकि पार्टिसिपेट करने से जो उनकी बुरी आदतें हैं वो तो छूटेंगी और फिजिकल भी फिट होंगे। साथ में जो टूरिज्म बढ़ेगा जम्मू एंड कश्मीर का वो अलग, वैसे भी काफ़ी एडवेंचर एक्टिविटीज़ यहाँ चलती रहती हैं जिसमें रिवर राफ्टिंग एंड माउंटेनिंग तो है ही। मैं ये मैसेज देना चाहता हूँ कि
राजौरी दे पोस्ट ग्रेजुएशन कॉलेज अज थमां दौं दी अंतर कॉलेज खेड प्रतियोगिता शुरू हुई। एदे च चौं कॉलेजां दे विद्यार्थी हिस्सा लै करदे न, जेड़े फुटबाल, वॉलीबॉल, बैडमिंटन, बास्केटबॉल ते कबड्डी जनेही खेडें च अपनी खेड प्रतिभा दा प्रदर्शन करगन। इस प्रतियोगिता दा आयोजन सेना दे मुकामी यूनिट दे सहयोग कन्नै कीता जा करदा है। उद्घाटन समारोह च मुकामी आर्टिलरी ब्रिगेड दे कमांडर ब्रिगेडियर राजेश श्रीवास्तव होर मुक्ख परौहने हे। एदे थमां पहले विद्यार्थी दी तरफा मार्च पास्ट ते सांस्कृतिक कार्यक्रम दा प्रदर्शन भी कीता गया। बड़ा अच्छा लगा आपका देख के, आपका जोश और जिस प्रकार से आप लोगों ने ये प्रोग्राम प्रस्तुत किया है, शाबाश मैं देना चाहूंगा सारे स्टूडेंट्स को और सारे ऑर्गेनाइजर्स को, वेरी वेल डन। अखीर च खास खास खबर इक बारी परतिए। उड़ी कश्मीर च सुरक्षा बलें ते आतंकवादियों बशकार कल थमां शुरू होए दे टाकरे च चौं आतंकवादियों दा सफाया। अमित शाह होरें सियासत ते कारोबार च परिवारवाद बारे राहुल गांधी हुंदे बयान दी कीती आलोचना, आखिया भाजपा कारकरदगी च करदी है विश्वास। ते मन्नी परमन्नी दी डोगरी साहित्यकार पद्मा सचदेव होरें गी दित्ता जाग पहला दीनूबाई पंत लाइफ टाइम अचीवमेंट अवार्ड। खबर दे इस बुलेटिन च बस इन्ना गै, नमस्कार।